سید اسد عباس شاہ صاحب چک 38 اور آخر میں سید الزاکرین جناب سید محمد حسین شاہ صاحب بنگلہ یاسمین خطاب فرمائیں گے، شبی عزر جناب برآمد ہوگا اور ماتم داری ہوگی۔ پہلے تھا پروگرام 45 منٹ، اب ہو گیا 35، کیونکہ وہ ٹائم افطاری کا جمع کریں۔ درود بر محمد و آل محمد۔ اے جڑے حضرات پیچھے بیٹھے ہو، تھوڑے تھوڑے اگے آ جاؤ، مولا تڑی یاتی کرے۔ اے جڑے پیچھے بیٹھے ہو، بسم اللہ، سلوا پڑھ دے ہونا، اللہم صلی علی، دعائے ظہور امام زمانہ، بسم اللہ الرحمن الرحیم، اللہم کتب علی کل حجت ابن الحسن صلواتک علیہ وعلیٰ آبائہ فی حاضر الساعت و فی کل ساعت من ساعت لیل و نہار ولیم و حافظ و قائد و ناصر و دلیل و معینہ حتیٰ تصلح و ارزقہ توحن و تمتعہ فیہا طویلہ۔ اللہم صلی علی محمد و آل محمد و اجزل فرج آل محمد۔ یا میرے مولا، من آن دی صف مات وچ ہے، مولا اپنی بارگاہ وچ قبول تے منظور فرمائے بے۔ یا میرے مولا، میرا ٹورا ہے تواڈے غریب دا، اس پاک سخی دے دربار تے ٹورا ہے، مولا اپنی بارگاہ وچ قبول تے منظور فرماوے۔ ایک بار سارے ذات مل کے بابا سے بلند صلوات پڑھو۔ نعرہ تکبیر، اللہ جی لوی خالق نام بلند چھا کرو۔ نعرہ تکبیر، نعرہ رسالت، یا رسول اللہ، نعرہ حیدری، قلیمان، نعرہ حیدری، حسینیت، حسینیت، یزیدیت، یزیدیت، درود بر محمد و آل محمد۔ ہوا پہ چل دیے 417 عباس دے حصے دی، توجہ کرے سلوت فاسی، کوئی ذاکری دا دعویٰ نہیں، اس گھر چ پرورش پائیے جتھے لفظاں نال کھیڈیا جاندا ہے، تے کسے دا کلام نہیں بلکہ اپنے والد صاحب سید انصر امام بخاری صاحب دا کلام لکھیا ہویا پڑھدا۔ ایک بار سارے ذات مل کے بابا سے بلند صلوات پڑھو۔ اجازت ہے نہ 417 پیش کرا، کہ جو اپنی پیاس کو لہروں میں پال سکتا ہے۔ آئے ہائے ہائے، اتنے لفظ قیمتی نے، لفظاں دے نال لفظ نے، لفظاں نال سفر کرنا ہے۔ بسم اللہ، اس دے وچ ایک لفظ استعمال ہوئے، سراب دشت۔ سراب دشت کو آدن جڑے ویلے سراب وچ بندہ ہووے، اس دے کول پانی بھی نہ ہووے، دور انہوں پانی نظر آندا ہے مگر وہ پانی نہیں ہوندا بلکہ ریت چمکدی ہوندی ہے، وہ سراب دشت آدن۔ اور عباس دی عزت ویکھنی ہے، کہ جو اپنی پیاس کو لہروں میں پال سکتا ہے، تو جو میرے پاس کرے سو اگلی 17 اکساں، جو اپنی پیاس کو لہروں میں پال سکتا ہے، سراب دشت سمندر میں ڈھال سکتا ہے۔ انہاں ہتھاں نوں سلام ہے، جڑے علی دے ذکر وچ اٹھے، انشاءاللہ کسے کمینے دے محتاج نہ ہون۔ اگلے لفظاں تے توجہ رکھنی ہے، محمد مصطفیٰ اشرف الانبیاء رحمت للعالمین نے فرمایا خیبر دے میدان وچ، کہ میں کل لمسے دوں گا، وہ جڑی گل ہے میں ہوں مولا عباس دے بارے جڑی مرشد حسین پاک نے فرمائی ہے نا، اگلیاں 17-14 تواڈے سامنے پیش کرن لگا۔ کیا پیادا، جو اپنی پیاس کو لہروں میں پال سکتا ہے، سراب دشت سمندر میں ڈھال سکتا ہے، کہا حسین نے میں کل علم اسے دوں گا، بغیر ہاتھ جو پرچم سنبھال سکتا ہے۔ نہ ہتھاں نوں سلام ہے، مالک دی تائی دی چھٹن، کیا بات ہے تواڈے سنن دی، علی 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 علی، سارے ذات بولو بسم اللہ، علی علی، زندہ آباد، زندہ آباد، حیدری۔ ہن عباس دے حصے دیاں ہو گیاں، ہن 417 باب الحوائج علی اصغر دے نام دیاں، بسم اللہ، لفظاں تے توجہ کرنی ہے۔ اصغر کی جبی پر تو وفا لکھی ہوئی ہے، میں اس شہزادے دا ذکر شروع کیتا ہے
ਜਿਹੜਾ ਅਲੀ ਵੀ ਹੈ ਅਸਗਰ ਵੀ ਹੈ। ਕਿਬਲਾ ਅਲੀ ਦਾ ਮਾਨੇ ਉਰਦੂ ਦੀ ਲੁਗਤ ਵਿੱਚ, ਅਲੀ ਦਾ ਮਾਨੇ ਸਭ ਤੋਂ ਬੁਲੰਦ, ਅਸਗਰ ਦਾ ਮਾਨੇ ਸਭ ਤੋਂ ਛੋਟਾ। ਲਫਜ਼ਾਂ 'ਤੇ ਤਵੱਜੋ ਕਰਨੀ ਹੈ, ਅਲੀ ਦਾ ਮਾਨੇ ਸਭ ਤੋਂ ਬੁਲੰਦ, ਅਸਗਰ ਦਾ ਮਾਨੇ ਸਭ ਤੋਂ ਛੋਟਾ। ਜਿਹੜਾ ਸਾਰਿਆਂ ਤੋਂ ਛੋਟਾ ਹੋ ਕੇ ਸਭ ਤੋਂ ਬੁਲੰਦ ਹੈ, ਉਹ ਕੋਈ ਸ਼ਰਾਫਤ ਅਰਬ ਵਿੱਚ ਅਲੀ ਅਸਗਰ ਆਦੇ। ਕਿਆ ਬਾਤ ਹੈ! ਮੇਰੀ ਸੈਣ ਕੋ ਪਤਾ ਲੱਗਾ ਕਿ ਸਾਡੇ ਵੀਰ ਕੋ ਅੱਲਾ ਨੇ ਛੋਟਾ ਅਲੀ ਅਤਾ ਕੀਤੇ। ਮੇਰੀ ਸੈਣ ਆਈਏ, ਉਸ ਵੇਲੇ ਹੁਸੈਨ ਬਾਦਸ਼ਾਹ ਆਪਣੇ ਘਰ ਵਿੱਚ ਮੁਸੱਲੇ 'ਤੇ ਬਹਿ ਕੇ ਕੁਰਾਨ ਪੇ ਪੜ੍ਹਦੇ ਆ। ਜਿਹੜੇ ਵੇਲੇ ਆਲੀਆ ਦਾ ਸੈਣ ਆਲੀਆ ਸੈਣ ਦਾ ਕਦਮ ਅੰਦਰ ਆਇਆ ਨਾ, ਉਸ ਵੇਲੇ ਦੋਵੇਂ ਕੁਰਾਨ ਨਾਤਿਕ ਵੀ ਸਾਮਤ ਵੀ ਤਾਜ਼ੀਮ ਵਾਸਤੇ ਖੜ੍ਹੇ ਹੋ ਗਏ। ਇਮਾਮ ਨੇ ਹੁਜਰੇ ਵੱਲ ਇਸ਼ਾਰਾ ਕੀਤਾ, ਬੀਬੀ ਅੰਦਰ ਆਈ, ਚੰਤ ਸੋਹਣਾ ਪੁੱਤਰ ਨਜ਼ਰ ਆਇਆ। ਹੁਣ ਚਾਰ ਸਤਰਾਂ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨੀਆਂ ਨੇ। ਚੰਤ ਸੋਹਣਾ ਪੁੱਤਰ ਨਜ਼ਰ ਆਇਆ, ਬੀਬੀ ਨੇ ਹੱਥਾਂ 'ਚ ਚਾਇਆ, ਮੂੰਹ ਵਾਲੇ ਪਾਸੇ ਡੇ ਕੇ ਬੀਬੀ ਆਦੀ ਹੈ, ਅਸਗਰ ਕੀ ਜਬੀ ਪਰ ਤੋਂ ਵਫਾ ਲਿਖੀ ਹੋਈ ਹੈ। ਹਾਏ ਹਾਏ ਹਾਏ! ਅਗਲੀ ਸਤਰਾਂ 'ਤੇ ਤਵੱਜੋ ਕਰਨੀ ਹੈ। ਬੀਬੀ ਆਦੀ ਹੈ, ਅਸਗਰ ਕੀ ਜਬੀ ਪਰ ਤੋਂ ਵਫਾ ਲਿਖੀ ਹੋਈ ਹੈ, ਅਬ ਰੂਹ ਹੈ ਕਿ ਜ਼ਹਰਾ ਕੀ ਦੁਆ ਲਿਖੀ ਹੋਈ ਹੈ। ਇੱਕ ਤੋਂ ਇੱਕ ਸਤਰ ਕੀਮਤੀ ਹੈ। ਅਗਲੀਆਂ ਸਤਰਾਂ 'ਤੇ ਤਵੱਜੋ ਕਰਨੀ ਹੈ। ਮਹਿਰਾਜ ਹੋਵੇ ਸੀ, ਅਸਗਰ ਕੀ ਜਬੀ ਪਰ ਤੋਂ ਵਫਾ ਲਿਖੀ ਹੋਈ ਹੈ, ਅਬ ਰੂਹ ਹੈ ਕਿ ਜ਼ਹਰਾ ਕੀ ਦੁਆ ਲਿਖੀ ਹੋਈ ਹੈ, ਹਾਥੋਂ ਕੀ ਲਕੀਰੋਂ ਕੋ ਜ਼ਰਾ ਗੌਰ ਸੇ ਦੇਖੋ, ਸ਼ਬੀਰ ਕੇ ਦੁਸ਼ਮਨ ਕੀ ਕਜ਼ਾ ਲਿਖੀ ਹੋਈ ਹੈ। ਕਿਆ ਬਾਤ ਹੈ! ਇਹਨਾਂ ਹੱਥਾਂ ਨੂੰ ਸਲਾਮ ਹੈ। ਯਾ ਅਲੀ ਯਾ ਅਲੀ! ਬਹੁਤ ਸੋਹਣਾ ਪੇ ਸੁਣਦੇ ਹੋ। ਚਾਰ ਸਤਰਾਂ ਇਮਾਮ ਹੁਸੈਨ ਅਲੈਹ ਸਲਾਮ ਦੇ ਸ਼ਾਨ ਦੀਆਂ ਤੁਹਾਡੇ ਸਾਹਮਣੇ ਪੇਸ਼ ਕਰਦਾ ਕਿ ਜੋ ਹੱਕ ਕੋ ਏਕ ਮਾਨਤਾ ਹੈ ਵੋ ਹੁਸੈਨ ਹੈ। ਹਾਏ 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 ਹਾਏ! ਕਿਆ ਬਾਤ ਮੁਲਤਾਨ ਵਾਲਿਓ! ਸੋਹਣਾ ਇਸਤਕਬਾਲ ਕੀਤਾ ਨੇ। ਚਾਰ ਸਤਰਾਂ ਇਮਾਮ ਹੁਸੈਨ ਅਲੈਹ ਸਲਾਮ ਦੇ ਸ਼ਾਨ ਦੀਆਂ ਸੁਣੋ ਕਿ ਜੋ ਹੱਕ ਕੋ ਏਕ ਮਾਨਤਾ ਹੈ ਵੋ ਹੁਸੈਨ ਹੈ। ਤੋ ਜੋ ਹੈ ਜੋ ਹੱਕ ਕੋ ਏਕ ਮਾਨਤਾ ਹੈ ਵੋ ਹੁਸੈਨ ਹੈ, ਔਰ ਜੋ ਕਿ ਦਿਲੋਂ ਮੈਂ ਝਾਂਕਤਾ ਹੈ ਵੋ ਹੁਸੈਨ ਹੈ। ਅਗਲੀਆਂ ਸਤਰਾਂ 'ਤੇ ਤਵੱਜੋ ਕਰਨੀ ਹੈ। ਜੋ ਹੱਕ ਕੋ ਏਕ ਮਾਨਤਾ ਹੈ ਵੋ ਹੁਸੈਨ ਹੈ, ਔਰ ਜੋ ਕਿ ਦਿਲੋਂ ਮੈਂ ਝਾਂਕਤਾ ਹੈ ਵੋ ਹੁਸੈਨ ਹੈ। ਸਭ ਮਾਨਤੇ ਹੈ ਦਹਿਰ ਮੇਂ ਅੱਲਾ ਕੀ ਜ਼ਾਤ ਕੋ, ਅੱਲਾਹ ਜਿਸ ਕੋ ਮਾਨਤਾ ਹੈ ਵੋ ਹੁਸੈਨ ਹੈ। ਕਿਆ ਬਾਤ ਹੈ! ਬਹੁਤ ਸੋਹਣਾ ਫਿਰ ਸੁਣਦੇ ਹੋ। ਇੱਕ ਮਲੰਗਾਂ ਦੇ ਦਿਲ ਦੀ ਗੱਲ, ਉਹ ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਅਲੀ ਕੇ ਜ਼ਿਕਰ ਬਿਨਾ ਦਿਲ ਸੇ ਨਾ ਰਹਾ ਜਾਏ। ਹਾਏ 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 ਹਾਏ! ਤੋ ਜੋ ਕਰਨੀ ਮੁਲਤਾਨ ਵਾਲਿਓ, ਅਲੀ ਕੇ ਜ਼ਿਕਰ ਬਿਨਾ ਦਿਲ ਸੇ ਨਾ ਰਹਾ ਜਾਏ, ਯੇ ਅੰਬੀਆ ਕਾ ਵਜ਼ੀਫਾ ਸਦਾ ਕੀਆ ਜਾਏ। ਅਲੀ ਕਾ ਕੌਲ ਹੈ ਮੈਂ ਅਬਦ ਹੂੰ ਮੁਹੰਮਦ ਕਾ, ਖੁਦਾ ਕਾ ਸ਼ੌਕ ਹੈ ਮੁਝਕੋ ਅਲੀ ਕਹਾ ਜਾਏ। ਕਿਆ ਬਾਤ ਹੈ! ਬਹੁਤ ਸੋਹਣਾ ਸੁਣੇ। ਯਾ ਅਲੀ ਯਾ ਅਲੀ! ਪਰਚਮ ਜੁਦਾ ਜੁਦਾ ਸਹੀ ਹਰ ਇੱਕ ਮੁਲਕ ਕਾ, ਅੱਬਾਸ ਦੀ ਸ਼ਾਨ ਕਿਆ ਹੈ! ਪਰਚਮ ਜੁਦਾ ਜੁਦਾ ਸਹੀ ਹਰ ਇੱਕ ਮੁਲਕ ਕਾ, ਔਰ ਸਿੱਕਾ ਵੀ ਹੈ ਅਲੱਗ ਅਲੱਗ ਹਰ ਹੁਕਮਰਾਨ ਕਾ, ਔਰ ਸਿੱਕਾ ਵੀ ਹੈ ਅਲੱਗ ਅਲੱਗ ਹਰ ਹੁਕਮਰਾਨ ਕਾ, ਲਹਿਰਾ ਰਹਾ ਹੈ ਪਰਚਮੇ ਅੱਬਾਸ ਮੁਲਕ ਮੁਲਕ, ਅੱਬਾਸ ਹੁਕਮਰਾਨ ਹੈ ਸਾਰੇ ਜਹਾਨ ਕਾ। ਕਿਆ ਬਾਤ ਹੈ! ਇਹਨਾਂ ਹੱਥਾਂ ਨੂੰ ਸਲਾਮ ਹੈ। ਇੱਕ ਵਾਰੀ ਸਾਰੇ ਰਾਤ ਮਿਲ ਕੇ ਬਾਬਾ ਜ਼ਬੂਲ ਸਲਵਾ ਇੱਕ ਵਾਰੀ ਸਾਰੇ ਰਾਤ ਮਿਲ ਕੇ ਦੁਬਾਰਾ ਸਲਵਾ ਸੁਬਹਾਨਕਾ
لا علم لنا الا ما علمتنا الا قال تعلیم الحکیم جی میں سونا نام ہے اونچی سلوا آؤ بھائی بسم اللہ جس کو اللہ نے دیکھ بہت سونا پہ سن دیو پہلا قصیدہ کیونکہ دو تین قصیدے پڑھنے میں کسی دے نہیں اپنے لکھے ہوئے سکھیاں دے دربار ہے بسم اللہ قصیدہ بالکل لیا وہ میں تاڑے سامنے پیش کر دوں ایک بار سارے ذات مل کے باواز بلند سے نواز دوں بسم اللہ علی دے ہر دشمن نے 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 دوے بازو بلند کر کے نعرہ علی دے ہر دشمن نے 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 اس طرح انسانی تے توجہ رکھنی ہے لطفا ویسی علی دے ہر دشمن نے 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 نئی دنیا دے وچ سکھ پانا نئی دنیا دے وچ سکھ پانا نال دوزخ وچ سڑ دے رہنا علی دے ہر دشمن بسم اللہ بسم اللہ کیا بات ہے تڑے سنن دی باریک بھی لوگ بیٹھے ہو اس کام نو سمجھن والے لوگ بیٹھے لفظاں تے بھی توجہ کر رہی ہیں علی دے ہر دشمن نے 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 نہیں دنیا دے وچ سکھ پانا دنیا دے وچ سکھ پاڑا نال دوزخ وچ سڑ دے رانا علی دے ہر دشمن نے علی دے ہر دشمن نے بات تھوڑے سنن دی جنہ کی تین آئے تھا اس دور دے وچ جدوں محمد مصطفیٰ اشرف الانبیاء رحمت علی العالمین نے خمے غدیر دے مقام تے آکھیا من کن تو مولا فہذا علی المولا جس جس دا میں مولا اس دا علی مولا اس ویلے بھی کچھ بندے نے اطاعت نہ کیتی آئی جنہ کیتی نہیں اطاعت توجہ رکھنی ہے جنہاں کیتی نہیں اطاعت انہاں دا کیا ہونا ہے کیویں بھائی جنہاں کیتی نہ اطاعت نبی دی نالے منی نہ ولایت علی دی جنہاں کیتی نہ اطاعت نبی دی نالے منی نہ ولایت علی دی اے او مسئلہ اے انہاں نو سمجھانا جانا وچ جنت دے کدی وی نہیں جانا علی دے ہر دشمن نے بہت سونا پہ سن دیو میرا دل چاہندا ایک اور قصیدہ تواڈی نظر کراں اجازت ہے نا
ایک بار سارے ذات مل کے بابا سے بلند سلامات کرو. ہاں بھائی صلی اللہ علی محمد والے محمد. اوکھے ویلے دے وچ بسم اللہ اوکھے ویلے دے وچ سارے نبیاں نو وی علی علی کرنا پیا. اوکھے ویلے دے وچ بسم اللہ کیا بات یا علی علی. جڑے پچھلے بندے بیٹھے ہو لفظاں تے توجہ کرنی ہے لطفا ویسی. یہ پہلی لائن جڑی ہے عطا حسین لانگڑ صاحب نے پڑھی, انہوں نے پھر اگے قصیدہ پڑھیا یا نہیں پڑھیا. انہوں نے ایک لائن لکھی ہوئی ہے اگلے ثانی تے دو مصرے وہ میرے والد صاحب نے لکھے ہوئے. توجہ کرنی ہے میں دسنا ضروری سمجھا سچیاں دا دربار ہے وہ لانتی ہوندا ہے جڑا جھوٹ ماردا ہے میرا اپنا لکھیا ہوا ہے سچیاں دے گھروں پلے ہاں. توجہ کرنی ہے بسم اللہ. اوکھے ویلے دے وچ سارے نبیاں نو وی علی علی کرنا پیا. اوکھے ویلے دے وچ سارے نبیاں نو وی علی علی کرنا پیا. اوکھے ویلے دے وچ سارے نبیاں نو وی علی علی کرنا پیا. دلیل دے رہا مصرے ثانی توجہ کرنی ہے علی علی کرنا پیا. اوکھے ویلے دے وچ سارے نبیاں نو وی علی علی کرنا پیا. خیبر وچ مصطفیٰ نو جیویں مشکل دے ویلے ناد علی پڑھنا پیا. بسم اللہ کیا بات ہے کیا بات ہے تہاڈے سنن دی. ہن دے وچ ایک میں ورد کرنا ہے. میرے دادا استاد بادشاہ شفقت محسن کاظمی نے بھی ایک قصیدہ پڑھیا تے ورد کیتا لیکن انہوں نے اپنی سیٹنگ وچ کیتا ہے میں اپنی سیٹنگ وچ کر رہا ہوں. توجہ کرنی ہے نبیاں نے ورد کیتا جتنی میری حیثیت ہے جتنی بیسات ہے اس دے مطابق میں ورد کرنا ہے. توجہ میرے پاس یہ کرنی ہے کہ میں بھائی اوکھے ویلے دے وچ سارے نبیاں نو وی علی علی کرنا پیا. خیبر وچ مصطفیٰ نو جیویں مشکل دے ویلے ناد علی پڑھنا پیا. اوکھے ویلے دے وچ علی مر علی مر علی مر علی مر علی مر علی مر علی دم دم علی مر علی مر علی مر علی مر علی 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 علی. اوکھے ویلے دے وچ کیا بات یا علی علی کیا بات بہت سونا پہ سن دیو یا علی علی علی. میرے والد صاحب دے کول ایک بندہ آیا اس آکھے شاہ جی تواڈی اذان بڑی لمبی ہے. توجہ اس آکھے شاہ جی تواڈی اذان بڑی لمبی ہے. میرے والد آکھے اے نہ آکھ ساڈی اذان لمبی ہے بلکہ اے آکھ ساڈی اذان وڈی ہے. ہائے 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 ساڈے امام وڈے ساڈے معصوم وڈے. اس دے پاسے مخاطب ہو کے جڑی گل میرے والد صاحب نے کیتی او تواڈے سامنے پیش کردا کیویں بھائی پڑھنا اذان وچ علی ان ولی اللہ من لاو کیویں تہر گئے. پڑھنا اذان وچ علی ان ولی اللہ من لاو کیویں تہر گئے. علی دا قصیدہ تیرے نبی نو وی پڑھنا پیا. بسم اللہ قصیدہ بدلو یار دسو کسی ہور کو یا علی بہت سونا پہ سن دیو
ਇੱਕ ਵਾਰੀ ਸਾਰੇ ਜ਼ਾਤ ਮਿਲ ਕੇ ਬਾਬਾ ਸੇ ਬੁਲੰਦ ਸਲਾਵਾਤ ਪੜੋ। ਹਾਂ ਬਈ, ਅੱਲਾਹੁਮਾ ਸੱਲੇ ਅਲਾ ਮੁਹੰਮਦ ਵਾਲ ਮੁਹੰਮਦ। ਐ ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ। ਉਹ ਮੈਂ ਤੁਹਾਡੀ ਸੁਣ ਪੇਸ਼ ਕਰ ਰਿਹਾ, ਅਸਾਂ ਕੀ ਲੈਣਾ, ਬੜੇ ਕੀਮਤੀ ਲਫ਼ਜ਼ ਨੇ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਬਾਰ ਬਾਰ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਕੀ ਲੈਣਾ, ਸਾਰੇ ਸਾਰੇ ਦੇ ਤਵੱਜੋ ਰੱਖਣੀ ਹੈ, ਹੋਰ ਕੋਲੋਂ ਅਸਾਂ ਕੀ ਲੈਣਾ, ਦੁਨੀਆ ਦੇ ਵਿੱਚ ਸਿਰ ਚੱਕ ਕੇ ਜ਼ਿੰਦਾ ਰਹਿਣਾ, ਹੁਸੈਨ ਦੱਸਿਆ ਏ। ਕੀ ਬਾਤ ਹੈ ਯਾ ਅਲੀ ਯਾ ਅਲੀ। ਪਿਛਲੇ ਮੇਰੇ ਨਾਲ ਹੋ ਕੇ ਮੈਂ ਗਲਤ ਆਖ ਰਿਹਾ, ਗਲਤ ਆਖ ਰਿਹਾ ਬਾਬਾ, ਤੇ ਤਾਈਦ ਕਰੋ। ਬਿਸਮਿਲ੍ਲਾ, ਤੁਹਾਡੀ ਹੱਥੀ ਕਰੇ ਮੌਲਾ, ਬਿਸਮਿਲ੍ਲਾ ਫਿਰ ਆਖਸਾਨੀ। ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੱਸੋ ਕਿਸੇ ਹੋਰ ਕੋਲੋਂ ਅਸਾਂ ਕੀ ਲੈਣਾ, ਦੁਨੀਆ ਦੇ ਵਿੱਚ ਸਿਰ ਚੱਕ ਕੇ ਜ਼ਿੰਦਾ ਰਹਿਣਾ, ਹੁਸੈਨ ਦੱਸਿਆ ਏ ਮੌਲਾ, ਹੁਸੈਨ ਦੱਸਿਆ ਏ ਆਕਾ, ਹੁਸੈਨ ਦੱਸਿਆ ਏ। ਬਹੁਤ ਸੋਹਣਾ ਪੇ ਸੁਣ ਦਿਓ। ਪਹਿਲਾ ਮਿਸਰਾ ਤੁਹਾਡੀ ਨਜ਼ਰ ਕਰ ਰਿਹਾ, ਹੁਸੈਨ ਬਾਦਸ਼ਾਹ ਨੇ ਤਾਲੀਮ ਕਿੱਥੋਂ ਪਾਈ ਏ? ਤੋ ਜੋ ਹੈ ਹੁਸੈਨ ਬਾਦਸ਼ਾਹ ਨੇ ਤਾਲੀਮ ਕਿੱਥੋਂ ਪਾਈ ਏ? ਲਫ਼ਜ਼ਾਂ ਤੇ ਤਵੱਜੋ ਕਰਨੀ ਕਿਵੇਂ ਪਾਏ? ਨਬੀ ਦੇ ਸਕੂਲ ਦੇ ਵਿੱਚੋਂ ਆਇਆ ਪੜ ਕੇ, ਝੋਲੇ ਵਿੱਚ ਬਹਿ ਕੇ ਕਦੀ ਮਾਂਡਿਆ ਤੇ ਚੜ ਕੇ। ਬਿਸਮਿਲ੍ਲਾ, ਮੁਲਤਾਨ ਵਾਲੇ ਤਵੱਜੋ ਕਰੋ, ਲਫ਼ਜ਼ਾਂ ਨਾਲ ਲਫ਼ਜ਼ ਨੇ, ਲਫ਼ਜ਼ਾਂ ਦੇ ਨਾਲ ਸਫ਼ਰ ਕਰਨਾ ਏ। ਹੁਸੈਨ ਬਾਦਸ਼ਾਹ ਨੇ ਤਾਲੀਮ ਕਿੱਥੋਂ ਪਾਈ ਏ ਕਿਵੇਂ ਪਾਏ? ਨਬੀ ਦੇ ਸਕੂਲ ਦੇ ਵਿੱਚੋਂ ਆਇਆ ਪੜ ਕੇ, ਝੋਲੇ ਵਿੱਚ ਬਹਿ ਕੇ ਕਦੀ ਮਾਂਡਿਆ ਤੇ ਚੜ ਕੇ। ਨਬੀ ਦੇ ਸਕੂਲ ਦੇ ਵਿੱਚੋਂ ਆਇਆ ਪੜ ਕੇ, ਝੋਲੇ ਵਿੱਚ ਬਹਿ ਕੇ ਕਦੀ ਮਾਂਡਿਆ ਤੇ ਚੜ ਕੇ। ਸਬਕ ਉਹਨਾਂ ਨੇ ਤਾਂ ਭੁਲਾਇਆ ਨਹੀਂ ਹੁਸੈਨ ਨੇ, ਆਪੇ ਸਿਰੇ ਸਜਦੇ ਚੁਚਾਇਆ ਨਹੀਂ ਹੁਸੈਨ ਨੇ, ਕਸਮ ਕੁਰਾਨ ਦੀਨੇ ਜਿੱਥੇ ਚੜ ਕੇ, ਕਸਮ ਕੁਰਾਨ ਦੀਨੇ ਜਿੱਥੇ ਚੜ ਕੇ, ਕਸਮ ਤਵਜੋ ਦੀਨੇ ਜਿੱਥੇ ਚੜ ਕੇ, ਦੁਨੀਆ ਦੇ ਬੰਦਿਆਂ ਨੂੰ ਅੱਲਾ ਅੱਲਾ ਕਹਿਣਾ, ਹੁਸੈਨ ਦੱਸੇ ਆਏ। ਬਿਸਮਿਲ੍ਲਾ, ਬੜੇ ਕੀਮਤੀ ਲਫ਼ਜ਼ ਨੇ, ਤਵਜੋ ਲਫ਼ਜ਼ਾਂ ਤੇ ਕਰਨੀ ਹੈ। ਹੁਸੈਨ ਬਾਦਸ਼ਾਹ ਨੇ ਕਿਹੜਾ ਸਬਕ ਦਿੱਤਾ ਹੈ ਕਰਬਲਾ ਦੇ ਮੈਦਾਨ ਵਿੱਚ? ਤਵਜੋ ਕਰਨੀ ਹੈ, ਹੁਸੈਨ ਬਾਦਸ਼ਾਹ ਨੇ ਕਿਹੜਾ ਸਬਕ ਦਿੱਤਾ ਹੈ ਸਾਨੂੰ ਮੋਮਨਾਂ ਨੂੰ? ਕਿਹੜਾ ਸਬਕ ਦਿੱਤਾ ਹੈ? ਲਫ਼ਜ਼ਾਂ ਤੇ ਤਵਜੋ ਕਰਨੀ ਕਿਵੇਂ ਪਾਏ? ਬਦਲ ਦੇ ਸਾਹਮਣੇ ਨੀ ਕਦੇ ਘਬਰਾਈਦਾ, ਹੱਕ ਦੀ ਆਵਾਜ਼ ਤੇ ਲਬੈਕ ਕਹਿਣਾ ਚਾਹੀਦਾ। ਬਿਸਮਿਲ੍ਲਾ, ਅਗਲੇ ਲਫ਼ਜ਼ ਸੁਣਨੇ, ਹੁਸੈਨ ਬਾਦਸ਼ਾਹ ਨੇ ਹੋਰ ਕਿਹੜਾ ਸਬਕ ਦਿੱਤਾ ਹੈ ਕਿਵੇਂ ਪਾਏ? ਬਦਲ ਦੇ ਸਾਹਮਣੇ ਨੀ ਕਦੇ ਘਬਰਾਈਦਾ, ਹੱਕ ਦੀ ਆਵਾਜ਼ ਤੇ ਲਬੈਕ ਕਹਿਣਾ ਚਾਹੀਦਾ। ਬਦਲ ਦੇ ਸਾਹਮਣੇ ਨੀ ਕਦੇ ਘਬਰਾਈਦਾ, ਹੱਕ ਦੀ ਆਵਾਜ਼ ਤੇ ਲਬੈਕ ਕਹਿਣਾ ਚਾਹੀਦਾ। ਤੇਰਾ ਤੇਲੇ ਮਾਰਾਇਆ ਤੇ ਭੇਜਿਆ ਤੇ ਸਾਹਮਣੇ, ਢਾਲ ਬਣ ਜਾਈਦਾ। ਲੱਖਾਂ ਦੇ ਮੁਕਾਬਲੇ ਚ ਸੀਨਾ ਕੱਢ ਕੇ, ਲੱਖਾਂ ਦੇ ਮੁਕਾਬਲੇ ਚ ਸੀਨਾ ਕੱਢ ਕੇ, ਕਸਮ ਦੇ ਹੱਥਾਂ ਵਿੱਚੋਂ ਹੱਕ ਖਸ ਲੈਣਾ, ਹੁਸੈਨ ਦੱਸਿਆ ਏ। ਆਲੀ ਆਲੀ, ਆਖਰੀ ਕਸੀਦਾ ਕਿਬਲਾ ਤੇ ਦੋ ਬੰਦ ਸਾਹਿਬ ਦੇ ਤਲਬੇ ਦੁਆ ਰੋਲਾ। ਇੱਕ ਮੇਰੇ ਵਾਲਦ ਸਾਹਿਬ ਨੇ ਅੱਜ ਤੋਂ 2 ਸਾਲ ਪਹਿਲੇ ਇੱਥੇ ਸ਼ਾਹ ਸ਼ਾਮ ਸਿੰਘ ਦਰਬਾਰ 'ਤੇ ਮੇਰੇ ਵਾਲਦ ਸਾਹਿਬ ਨੇ ਇੱਕ ਕਸੀਦਾ ਪੜ੍ਹਿਆ, ਉਹਨਾਂ ਦੀ ਤਾਂ ਯਾਦ ਵਾਸਤੇ ਇੱਥੇ ਹਾਜ਼ਰੀ ਹੋ ਜਾਏ ਉਹਨਾਂ ਦੀ, ਇੱਕ ਜਾਂ 2 ਮਿਸਰੇ ਉਸ 'ਤੇ ਰੋਲਾ। ਇਸ ਦੇ ਵਿੱਚ ਇੱਕ ਲਫ਼ਜ਼ ਇਸਤੇਮਾਲ ਹੋਏ ਰੋਲਾ, ਅਜਬ ਰੋਲਾ ਹੈ, ਪਰੇਸ਼ਾਨੀ ਦਾ ਰੋਲਾ ਹੁੰਦਾ ਹੈ। ਜਿਹੜੇ ਮਜ਼ਹਬ ਇਸਲਾਮ ਵਿੱਚ ਕਿੱਥੇ ਕਿੱਥੇ ਰੋਲਾ ਪਿਆ ਹੈ, ਉਹ ਰੋਲਾ ਵੇਖਣਾ ਕਿਵੇਂ ਨਿਭਿਆ ਹੈ। ਇੱਕ ਵਾਰੀ ਸਾਰੇ ਰਾਤ ਮਿਲ ਕੇ ਬਾਬਾ ਜੀ ਬੁਲੰਦ ਸਲਵਾਨ ਪੜੋ। ਆਵੇ ਅੱਲਾਹੁਮਾ ਸੱਲ ਅਲਾ ਮੁਹੰਮਦ। ਹੈ ਹੱਕ
ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਸਭ ਨੂੰ ਵਾਪਸ ਬੁਲਵਾਇਆ ਤੇ ਰੌਲਾ ਪੈ ਗਿਆ ਜਿਹੜੇ ਮਾਲਕ ਦੀ ਤਾਈ ਦੀ ਟੁੱਠੇ ਇਨਸ਼ਾਅੱਲਾ ਕਿਸੇ ਕਮੀਨੇ ਦੇ ਮੁਹਤਾਜ ਨਾ ਹੋਵਣ ਰੋਲੇ ਵੇਖਣਾ ਕੈਸਾ ਰੋਲਾ ਪਿਆ ਮਿਸਰੇ ਸਾਨੀ ਤੇ ਤਵਜੋ ਰੱਖਣੀ ਕਿਵੇਂ ਬਏ ਆਕੇ ਐਨ ਗਦੀਰੇ ਘੁੰਮਦੇ ਸਰਵਰੇ ਰੱਬ ਦੇ ਖਾਸ ਹੁਕਮ ਤੇ ਆਕੇ ਐਨ ਗਦੀਰੇ ਘੁੰਮਦੇ ਸਰ ਰੱਬ ਦੇ ਖਾਸ ਹੁਕਮ ਤੇ ਸਭ ਨੂੰ ਵਾਪਸ ਬੁਲਵਾਇਆ ਤੇ ਰੌਲਾ ਪੈ ਗਿਆ ਹਾਜੀ ਰੋਕਲ ਪਾਕ ਨਬੀਏ ਆਖਣ ਗੱਲ ਕੋਈ ਖਾਸ ਹੋਈਏ ਹਾਜੀ ਰੋਕਲ ਪਾਕ ਨਬੀਏ ਆਖਣ ਗੱਲ ਕੋਈ ਖਾਸ ਹੋਈਏ ਮਸਲਾ ਸਮਝੇ ਨਾ ਆਇਆ ਤੇ ਰੌਲਾ ਪੈ ਗਿਆ ਰੋਲਾ ਤੇ ਪੈਣਾ ਯਾ ਇਹ ਗੱਲ ਮੁਹੰਮਦ ਨੂੰ ਪਤਾ ਹੀ ਯਾ ਅਲੀ ਨੂੰ ਯਾ ਅੱਲਾ ਨੂੰ ਅੱਗੇ ਜਿਹੜਾ ਰੋਲਾ ਪਿਆ ਕਿਹੜੀ ਗੱਲ ਤੂੰ ਇਹਦੇ ਵਿੱਚ ਇਸ ਮਿਸਰੇ 'ਚ ਮੇਰੇ ਵਾਲਦ ਸਾਹਿਬ ਨੇ ਪੂਰੀ ਮੁਹੰਮਦ ਮੁਸਤਫਾ ਦੀ ਹਦੀਸ ਕੋਟ ਕੀਤੀ ਹੈ ਸ਼ਾਇਰੀ ਨੂੰ ਸਮਝਣ ਵਾਲੇ ਲੋਕ ਬੈਠੇ ਹੋ ਅਰਬੀ ਨੂੰ ਲਫਜ਼ਾਂ ਵਿੱਚ ਉਰਦੂ 'ਚ ਕਿਵੇਂ ਨਿਭਾਇਆ ਜਾਂਦਾ ਹੈ ਇਤਨਾ ਮੁਸ਼ਕਲ ਕੰਮ ਹੈ ਜਿਹੜੇ ਵੇਲੇ ਮੁਹੰਮਦ ਮੁਸਤਫਾ ਅਸ਼ਰਫੁਲ ਅੰਬੀਆ ਰਹਿਮਤ ਲਿਲ ਆਲਮੀਨ ਨੇ ਆਪਣੇ ਵੀਰ ਮੁਸ਼ੀਰ ਨੂੰ ਕੋਲ ਬੁਲਾਇਆ ਹੈ ਤੇ ਕਿਹੜਾ ਕੰਮ ਕੀਤਾ ਹੈ ਰੋਲਾ ਕਿੱਥੇ ਪਿਆ ਹਾਂ ਬਾਈ ਦਿਲ ਪਾਲਾਣ ਦਾ ਮਿੰਬਰ ਬਣਾ ਕੇ ਆਪਣੇ ਵੇਰ ਦਾ ਬਾਜ਼ੂ ਚਾਕੇ ਦਿਲ ਪਾਲਾਣ ਦਾ ਮਿੰਬਰ ਬਣਾ ਕੇ ਆਪਣੇ ਵੇਰ ਦਾ ਬਾਜ਼ੂ ਚਾਕੇ ਪਾਕ ਮੁਹੰਮਦ ਨੇ ਜਿਸ ਲਾਜ਼ਾ ਮਨ ਕੁਨ ਤੋਂ ਮੌਲਾ ਫਾਜ਼ ਅਲੀਨ ਮੌਲਾ ਫਰਮਾਇਆ ਤੇ ਰੌਲਾ ਪੈ ਗਿਆ ਕੈਸਾ ਰੋਲਾ ਏ ਇੱਕ ਹੋਰ ਰੋਲਾ ਆਖਰੀ ਹਿਜਰਤ ਦੀ ਰਾਤ ਮੁਹੰਮਦ ਤੁਰ ਗਏ ਅਲੀ ਸਮਗੇ ਕਫਾਰਾ ਏ ਵਾਗਿਆ ਤੁਹਾਡੇ ਬੱਚਿਆਂ ਨੂੰ ਵੀ ਯਾਦ ਏ ਕਫਾਰਾ ਏ ਡਿੱਠਾ ਏ ਮੁਹੰਮਦ ਉਹਨਾਂ ਸਮਝਿਆ ਮੁਹੰਮਦ ਸੁੱਤੇ ਪਏ ਉਹਨਾਂ ਇਹ ਨਹੀਂ ਸੋਚਿਆ ਤੇ ਜਿਹੜਾ ਕੰਮ ਕੀਤਾ ਤੇ ਰੋਲਾ ਕਿਹੜੇ ਵੇਲੇ ਪਿਆ ਰੋਲੇ ਤੇ ਲਫ਼ਜ਼ ਤੇ ਤਵੱਜੋ ਰੱਖਣੀ ਕਿਵੇਂ ਬਾਏ ਵੇਖ ਕੇ ਬਿਸਤਰ ਪਾਕ ਦੁਸਾਰੇ ਇੱਕ ਦੂਜੇ ਨੂੰ ਕਰਨ ਇਸ਼ਾਰੇ ਵੇਖ ਕੇ ਬਿਸਤਰ ਪਾਕ ਦੁਸਾਰੇ ਇੱਕ ਦੂਜੇ ਨੂੰ ਕਰਨ ਇਸ਼ਾਰੇ ਆਖਣ ਮਾਰਦੇ ਹੋ ਪੈਗੰਬਰ ਜਿਹੜੇ ਵੇਲੇ ਮੂੰਹ ਤੋਂ ਹੈਦਰ ਕੋ ਨਾ ਚਾਦਰ ਦਾ ਚਾਇਆ ਤੇ ਰੌਲਾ ਪੈ ਗਿਆ ਮੈਂ ਕੋ ਕੈਦੀ ਸਮਾਜ ਕੇ ਐ ਮਾਈ ਹਾਏ ਹਾਏ ਦਰਦਾਲੇ ਲੋਕ ਬੈਠੇ ਹੋ ਹਾਏ ਮੈਂ ਉਸ ਮਜ਼ਲੂਮ ਦਾ ਜ਼ਿਕਰ ਸ਼ੁਰੂ ਕੀਤਾ ਹੈ ਜਿਹੜਾ 23 ਸਾਲ ਦਾ ਜਵਾਨ ਹੈ ਲੇਕਿਨ ਬੁੱਢੜਾ ਹੋ ਗਿਆ ਹਾਏ ਹਾਏ ਬਾਜ਼ਾਰੇ ਸ਼ਾਮ ਸ਼ਹਿਰੇ ਸ਼ਾਮ ਤੋਂ ਬਾਹਰ ਯਜ਼ੀਦ ਨੇ ਆਪਣਾ ਸਿਪਾਹੀ ਭੇਜੇ ਉਸੇ ਪੈਗਾਮ ਦੇ ਕੇ ਭੇਜਿਆ ਕਿ ਅਲੀ ਦੀਆਂ ਧੀਆਂ ਨੂੰ ਹਾਲੇ ਸ਼ਾਮ ਦੇ ਬਾਹਰ ਹੀ ਰੱਖੋ ਹਾਲੇ ਬਾਜ਼ਾਰ ਨਹੀਂ ਸਜੇ ਹਾਏ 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 ਇਹ ਉਹ ਅਲੀ ਦੀ ਧੀ ਜਿਹੜੇ ਵੇਲੇ ਸਾਹਮਣੇ ਆਉਂਦੀ ਹੈ ਅਲੀ ਉੱਠ ਪੈਂਦੇ ਹਾਏ ਹਾਏ ਕਦੇ ਬਾਬੇ ਦੇ ਸਾਹਮਣੇ ਆਉਣ ਵਾਲੀ ਨਾ ਸ਼ਾਮ ਦੇ ਬਾਜ਼ਾਰ 'ਚ ਕਿਵੇਂ ਆਈ ਹੋ ਸੀ ਹਾਏ ਰਿਆਜ਼ੁਲ ਕੁਦਸ ਵਾਲਾ ਲਿਖਦਾ ਹੈ ਕੁਝ ਬੰਦੇ ਨਾ ਹਾਂ ਮੈਨੂੰ ਪੂਰਾ 5 ਲੱਖ ਬਦਮਾਸ਼ ਅਤੇ ਅਲੀ ਦੀ ਧੀ ਸਰ ਲੰਘੇ ਹਰ ਮੋੜ ਤੇ ਆਦੇ ਲੋਕੋ ਮੈਂ ਤੁਹਾਡੇ ਨਬੀ ਦੀ ਧੀਆਂ ਇੱਕ ਚਾਦਰ ਮੰਗਦੀਆਂ
ਰੋਮਣ ਵਾਲਿਓ ਰਿਆਜ਼ੁਲ ਕੁਦਸ ਲਿਖਦਾ ਅਲੀ ਦੀਆਂ ਧੀਆਂ ਨੂੰ ਉਸ ਬਾਜ਼ਾਰ 'ਚ ਗੁਜ਼ਾਰਿਆ ਨੇ ਜਿੱਥੇ ਬਰਦਾ ਫਰੋਸ਼ੀ ਹੁੰਦੀ ਹੈ, ਗੁਲਾਮ ਵਿਕਦੇ ਆ। ਮੇਰੇ ਇਮਾਮ ਦੇ ਨਾਲ ਇੱਕ ਰੱਸੀ 10 ਬਾਲ ਕਹਿ ਦੇਣ, ਜਿਹੜੇ ਵੇਲੇ ਮੇਰਾ ਰੱਤ ਰੋਵਣ ਵਾਲਾ ਇਮਾਮ ਗਰਦਨ ਸਿੱਧੀ ਕਰਦਾ ਹੀ ਬਾਕਰਾ ਦਿਨ, ਬਾਬਾ ਗਰਦਨ ਛਿੱਕੀ ਕਰ, ਮੇਰੇ ਗਲੇ 'ਤੇ ਰੱਸੀ ਤੰਗ ਹੁੰਦੀ ਹੈ। ਇੱਕ ਮਕਾਮ ਆਏ, ਇੱਕ ਸ਼ਾਮ ਦੀ ਔਰਤ ਹੈ, ਉਸ ਡਿੱਠਾ ਹੈ ਇਸ ਕੈਦੀ ਦੇ ਨਾਲ, ਇਤਨਾ ਸੋਹਣਾ ਬੱਚਾ ਕਹਿ ਦੇ ਹਾਏ ਹਾਏ। ਆਦੀ ਇਹ ਕੈਦੀ ਆ, ਇੱਕ ਸਵਾਲ ਕਰਾ, ਨਾਰਾਜ਼ ਤੇ ਨਾ ਉਸ ਸੈਦ ਦੇ ਕਰ, ਕਿਆ ਸਵਾਲ ਕਰਨਾ ਚਾਹੁੰਦਾ? ਉਸ ਵੇਲੇ ਸੈਦ ਦੇ ਕਿਆ ਸਵਾਲ ਕਰਨਾ ਚਾਹੁੰਦਾ? ਆਦੀ ਇਹ ਕੈਦੀ ਆ, ਜਿਹੜਾ ਤੇਰੇ ਨਾਲ ਬੱਚਾ ਕਹਿ ਦੇ, ਤੇਰਾ ਕਿਆ ਲੱਗਦਾ ਹੈ? ਸੈਦ ਆਦਾ, ਮੈਂ ਗਰੀਬ ਦਾ ਪੁੱਤਰ ਏ। ਆਦਿ ਕਹਿ ਦਿਆ, ਕਿਆ ਇਹ ਬੱਚਾ ਫਰੋਖਤ ਕਰਦਾ ਹੈ? ਹਾਏ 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 ਹਾਏ, ਕਿਆ ਇਹ ਬੱਚਾ ਫਰੋਖਤ ਕਰਦਾ ਹੈ? ਜਿਹੜੇ ਵੇਲੇ ਫਰੋਖਤ ਦਾ ਨਾਮ ਆਏ, ਸੈਦ ਦੀ ਰੱਤ ਵਧੀ, ਉਸ ਔਰਤ ਵਾਲੇ ਪਾਸੇ ਡੇਗ ਕੇ ਸੈਦ ਆਦਾ, ਮੈਂ ਕੂ ਕਹਿ ਦੀ ਸਮਾ ਆਜ ਕੇ ਐ ਮਾਈ, ਹਾਏ ਹਾਏ, ਤੇ ਮੈਂ ਡੁੱਖੇ ਹੋਏ ਸਖਾਂ, ਮੈਂ ਦੁਖਾ ਨਹੀਂ, ਮੈਂ ਪਹਿਲੇ ਹੀ ਪਿਆ ਰਾਤ ਰੋਂਦਾ, ਮੈਂ ਡੀ ਗੁਰਬਤ ਕੋ ਅਜ਼ਾ। ਅਗਲੀ ਗੱਲ ਸੁਣੀ, ਸੈਦ ਕਿਹੜੀ ਗੱਲ ਕੀਤੀ ਹੈ? ਮੇਰਾ ਬਿਰਾ ਦੱਸਾ, ਸੈਦ ਨੇ ਕਿਹੜੀ ਗੱਲ ਕੀਤੀ ਹੈ? ਸੈਦ ਦਾ ਮੇਰਾ 40 ਘਰ ਚੋਇਆ, ਇੱਕ ਬੱਚਾ ਏ ਇਹਦਾ ਵਲ ਵਲ ਕੇ ਮਾਏ ਦੇ ਪੈ ਸੁਣਦੇ ਹੋਵੇ, ਮੈਂ ਪਰਦਾਦਾਰ ਰੁਲਾ ਲੈ ਬਾਬਾ। ਬਿਸਮਿਲਲਾ, ਆਖਰੀ ਬੰਤ ਤਾਲਬੇ ਦੁਆ ਬਿਸਮਿਲਲਾ, ਫਿਰ ਆਖ ਦੇਣਾ ਕਿਹੜੀ ਗੱਲ ਆ ਦੇ ਸੈਦ ਬਾਬਾ। ਸੈਦ ਆ ਤਾਂ ਮੇਰਾ 40 ਘਰ ਚੋਂ ਇੱਕ ਬੱਚਾ ਏ ਇਹਦਾ ਵਲ ਵਲ ਕੇ ਮੁੱਲ ਪਾ ਨਹੀਂ, ਮਤਾ ਮਾਏ ਦੇ ਪੈ ਸੁਣਦੇ ਹੋਵੇ, ਮੈਡੇ ਪਰਦਾਦਾਰ ਰੁਲਾ ਨੈ। ਸੈਦਾ ਤੇ ਮੇਰਾ ਬੱਚਾ ਖਰੀਦ ਕੇ ਕਿਆ ਕਰਸੇ? ਆਖਰੀ ਬੰਤ ਤਾਲਬੇ ਦੁਆ। ਸੈਦਾ ਤੇ ਮੇਰਾ ਬੱਚਾ ਖਰੀਦ ਕੇ ਕਿਆ ਕਰਸੇ? ਆਦਿ ਇਹ ਕਹਿ ਦਿਆ, ਇਹੋ ਜੇ ਬੱਚੇ ਰੁਲਣ ਦੇ ਡਾਦ ਨਹੀਂ ਆਉਂਦੇ। ਹਾਏ ਹਾਏ, ਇੱਕ ਲਫ਼ ਸੁਣਨੇ ਜਿਹੜੇ ਵੇਲੇ ਸੈਦ ਦੇ ਗਾਲ ਪਿਆ ਕਰਦਾ ਹੀ, ਜਨਾਬ ਬਾਗਰ ਮੁੰਡਾ ਹਲਾ ਕੇ ਆਦਨ, ਬਾਬਾ ਮੈਂ ਕੋ ਫਰੋਖਤ ਕਰ ਦੇ। ਹਾਏ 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 ਹਾਏ, ਬਾਬਾ ਮੈਂ ਕੋ ਫਰੋਖਤ ਕਰ ਦੇ। ਸੈਦ ਆਦਾ, ਸਫਰਾਂ ਤੋਂ ਥੱਕ ਗਏ ਆਏ, ਪੱਥਰਾਂ ਤੋਂ ਥੱਕ ਗਏ, ਜਨਾਬ ਬਾਗਰ ਆਦਨ, ਬਾਬਾ ਇਹ ਗਾਲ ਤੋਂ ਨਾ ਥੱਕਿਆ, ਜਿਹੜੇ ਪੈਸੇ ਮਿਲਣ ਨਹੀਂ ਫੁੱਪੀਆਂ ਲਈ ਚਾਦਰਾ ਖਰੀਦ ਲੈ। ਜਿਹੜੇ ਵੇਲੇ ਗਾਲ ਕੀਤੀ ਏ ਸੈਦ ਆਦਾ, ਮੇਰੇ ਬੱਚਾ ਖਰੀਦ ਕੇ ਕਿਆ ਕਰਸੇ? ਆਦੀ ਕਹਿ ਦਿਆ, ਇੱਕੋ ਘਰ ਲੈ ਵੈਸਾ, ਇੱਕੋ ਨਵੇਂ ਕੱਪੜੇ ਪਵੇ ਸਾਂ, ਇਹਦੇ ਬਾਲ ਸਾਫ਼ ਕਰੇ ਸਾਂ, ਪਤਾ ਨਹੀਂ ਕਦੋਂ ਦੀਆਂ ਮਿੱਟੀਆਂ ਅਤੇ ਖੂਨ ਜੰਮੇ ਹੋਏ ਨੇ, ਇਹਦੇ ਬਾਲ ਧੋ ਸਾਂ। ਸੈਦ ਆਦਾ, ਵੱਧ ਕਿਆ ਕਰੇ ਸੀ? ਆਦੀ ਕਹਿ ਦਿਆ, ਇੱਕੋ ਨਾਲ ਲੈ ਕੇ ਟੁਰ ਵੈਸਾ ਮਦੀਨੇ, ਮਦੀਨੇ ਦਾ ਨਾਮ ਆਉਣਾ ਸੈਦ ਦੀ ਰੱਤ ਵੱਧ ਪਈਏ, ਜਿੱਥੇ ਬੰਦਾ ਰਹਿੰਦਾ ਹੋਵੇ ਉੱਥੇ ਦੀਆਂ ਗਲੀਆਂ ਦੇ ਕੱਖ ਵੀ ਯਾਦ ਆਦੇ। ਸੈਦ ਆਦਾ, ਤੇਰਾ ਮਦੀਨੇ ਕੌਣ ਲੈਂਦਾ ਏ? ਆਦੀ ਕਹਿ ਦਿਆ, ਮੇਰਾ ਮਦੀਨੇ ਮੁਰਸ਼ਦ ਹੁਸੈਨ ਲਾਂਦਾ ਏ, ਮੁਰਸ਼ਦ ਹੁਸੈਨ ਦਾ ਪੁੱਤਰ ਸੱਜਾਦ, ਸੱਜਾਦ ਦਾ ਪੁੱਤਰ ਬਾਕਰ, ਤੇਰੇ ਇਸ ਪੁੱਤਰ ਦੀ ਸ਼ਕਲ ਮੇਰੇ ਮੁਰਸ਼ਦ ਹੁਸੈਨ ਦੇ ਪੁੱਤਰ ਨਾਲ ਮਿਲਦੀ ਏ, ਮੈਂ ਇੱਕ ਉਹਦਾ ਗੁਲਾਮ ਜ਼ਾਦਾ ਬਣੇ ਸਾਂ। ਜਿਹੜੇ ਵੇਲੇ ਗੁਲਾਮ ਦਾ ਨਾਮ ਆਏ, ਬਾਕਰ ਮੁੰਡਾ ਹਲਾ ਕੇ ਆਦਨ, ਬਾਬਾ ਡਸਾ ਦੇ। ਸੈਦ ਦੀ ਰੱਤ ਵਧੀਏ, ਉਸ ਔਰਤ ਵਾਲੇ ਪਾਸੇ ਡੇਗ ਕੇ ਸੈਦ ਕਿਹੜੀ ਗੱਲ ਆਦੇ ਬਾਬਾ? ਸੈਦ ਆਦੇ, ਜਿਹਦਾ ਮੁੱਲ ਪਾਇਆ ਵੋਇਆ ਬਾਕਰ, ਤੇਰੇ ਪੀਰ ਸਜਾਦ ਦਲਾਲੇ ਪਤਾ ਰੁਲਦਾ ਹੈ ਵਿੱਚ ਬਾਜ਼ਾਰਾਂ ਦੇ, ਗਿਣ ਫੁੱਪੀਆਂ ਭੈਣਾਂ। ਸੈਦ ਆਦਾ, ਜਿਹਦਾ ਮੁੱਲ ਪਾਇਆ ਵੋਇਆ ਬਾਕਰ, ਤੇਰੇ ਪੀਰ ਸਜਾਦ ਦਲਾਲੇ ਪਤਾ ਰੁਲਦਾ ਹੈ ਵਿੱਚ ਬਾਜ਼ਾਰਾਂ ਦੇ, ਗਿਣ ਫੁੱਪੀਆਂ ਭੈਣਾਂ।